ਖੰਘ ਦੀ ਦਵਾਈ ਹੈ ਬੱਚਿਆਂ ਦੀ, ਉਹ ਕਹਿੰਦੇ ਬੜੀ ਮਾਰੂ ਸਾਬਤ ਹੋ ਰਹੀ ਹੈ। ਕਿਹੜੀ ਖੰਘ ਦੀ ਦਵਾਈ ਦੇਣੀ ਚਾਹੀਦੀ ਆ, ਕਿਹੜੀ ਨਾ ਦਈਏ? ਜਿਹੜਾ ਕਾਫ ਸਿਰਪ ਸੀਗਾ ਉਹ ਪਹਿਲਾਂ ਆਲਮੋਸਟ ਅਫਰੀਕਾ ਦੇ ਵਿੱਚ ਆਈਡੈਂਟੀਫਾਈ ਕੀਤਾ ਗਿਆ ਕਿਉਂਕਿ ਉਹ ਥੋੜੇ ਜਿਹੇ ਬੱਚੇ ਸੀਗੇ ਜਿਹੜੇ ਇਹਨਾਂ ਨਾਲ ਅਫੈਕਟ ਹੋਏ ਜਾਂ ਉਹਨਾਂ ਦੀ ਡੈਥ ਹੋ ਗਈ। ਤੇ ਉਹਦੇ ਨਾਲ ਫਿਰ ਉਸ ਵੇਲੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਕਿ ਮੋਸਟ ਆਫ ਦੀ ਜਿਹੜੇ ਉਹ ਕਾਫ ਸਿਰਪ ਸੀਗੇ ਗੈਂਬੀਆ ਦੇ ਵਿੱਚ, ਉਹ ਜਿਹੜੀ ਸੀ ਕਿ ਇੰਡੀਅਨ ਫਰਮ ਮੈਦਾਨ ਹੈਗੀ ਆ, ਉਹਨਾਂ ਨੇ ਸਪਲਾਈ ਕੀਤੇ ਸੀ। ਸੋ ਇੰਡੀਆ ਦੀ ਬਣੀ ਹੋਈ ਖੰਘ ਦੀ ਦਵਾਈ ਜਿਹੜੀ ਮੈਦਾਨ ਦੀ ਬ੍ਰਾਂਡ ਹੈ, ਕਿਉਂਕਿ ਇੱਥੇ ਵੀ ਭਾਰਤੀ ਦਵਾਈਆਂ ਕਈ ਗਰੋਸਰੀ ਸਟੋਰਾਂ 'ਚ ਵੇਚੀਆਂ ਜਾ ਰਹੀਆਂ ਨੇ, ਉਹਦੇ ਵਿੱਚ ਕੋਈ ਹੋਰ ਇਹੋ ਜਿਹਾ ਕੈਮੀਕਲ ਆ ਜਿਹੜਾ ਤੁਸੀਂ ਦੱਸਦੇ ਹੋ ਐਂਟੀ ਫਰੀਜ਼ ਵੀ ਆ, ਉਹਦੇ ਨਾਲ ਡੈਥ ਹੁੰਦੀ ਹੈ? ਸਾਹਿਬ ਇਹ ਜਿਹੜੀਆਂ ਇਨਗਰੀਡੀਐਂਟਸ ਹੈ, ਜਿਹੜੀਆਂ ਮੋਸਟਲੀ ਫਾਰਮਾਸਿਊਟੀਕਲ ਕੰਪਨੀਆਂ ਜਿਹੜੀਆਂ ਸਿਰਪ ਬਣਾਉਂਦੀਆਂ, ਉਹ ਐਕਚੁਅਲੀ ਪ੍ਰੋਡਿਊਸ ਨਹੀਂ ਕਰਦੀਆਂ ਰॉ ਮਟੀਰੀਅਲ ਜਿਹੜਾ ਹੋਰ ਬਾਕੀ ਕੰਪਨੀਆਂ ਤੋਂ ਆਉਂਦਾ ਹੈਗਾ। ਸੋ ਦੇ ਲੁਕਿੰਗ ਇਨਟੂ ਵੀ ਵਾਕਈ ਦੇ ਰॉ ਮਟੀਰੀਅਲ ਜਿੱਥੋਂ ਇਹਨਾਂ ਨੇ ਓਬਟੇਨ ਕੀਤਾ ਹੈਗਾ ਉਹਦੇ ਵਿੱਚ ਇਹ ਕੰਟੈਮੀਨੇਸ਼ਨ ਸੀ, ਜਾਂ ਕਿ ਜਦੋਂ ਇਹਨਾਂ ਨੇ ਪ੍ਰੋਡਿਊਸ ਕੀਤਾ ਹੈਗਾ ਉੱਥੋਂ ਕੰਟੈਮੀਨੇਸ਼ਨ ਹੋਈ ਹੈਗੀ। The Harjinder Thin Show। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਕਰਨੀ ਸੀ ਵੀ ਜਿਹੜੀ ਖੰਘ ਦੀ ਦਵਾਈ ਹੈ ਬੱਚਿਆਂ ਦੀ, ਉਹ ਕਹਿੰਦੇ ਬੜੀ ਮਾਰੂ ਸਾਬਤ ਹੋ ਰਹੀ ਹੈ। ਕਿਹੜੀ ਖੰਘ ਦੀ ਦਵਾਈ ਦੇਣੀ ਚਾਹੀਦੀ ਆ, ਕਿਹੜੀ ਨਾ ਦਈਏ? ਗੁੱਡ ਕੁਐਸਚਨ। ਹਾਂਜੀ, ਇਹ ਐਕਚੁਅਲੀ ਆਈ ਥਿੰਕ ਥੋੜ੍ਹੀ ਦੇਰ ਪਹਿਲਾਂ ਇਹ ਕਾਫੀ ਨਿਊਜ਼ ਵਿੱਚ ਸੀਗਾ ਕਿ ਜਿਹੜਾ ਕਾਫ ਸਿਰਪ ਸੀਗਾ ਉਹ ਪਹਿਲਾਂ ਆਲਮੋਸਟ ਅਫਰੀਕਾ ਦੇ ਵਿੱਚ ਆਈਡੈਂਟੀਫਾਈ ਕੀਤਾ ਗਿਆ ਕਿਉਂਕਿ ਉਹ ਥੋੜੇ ਜਿਹੇ ਬੱਚੇ ਸੀਗੇ ਜਿਹੜੇ ਇਹਨਾਂ ਨਾਲ ਜਾਣੀ ਅਫੈਕਟ ਹੋਏ ਜਾਂ ਉਹਨਾਂ ਦੀ ਡੈਥ ਹੋ ਗਈ। ਤੇ ਉਹਦੇ ਨਾਲ ਫਿਰ ਉਸ ਵੇਲੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਕਿ ਮੋਸਟ ਆਫ ਦੀ ਜਿਹੜੇ ਉਹ ਕਾਫ ਸਿਰਪ ਸੀਗੇ ਗੈਂਬੀਆ ਦੇ ਵਿੱਚ, ਉਹ ਜਿਹੜੀ ਸੀ ਕਿ ਇੰਡੀਅਨ ਫਰਮ ਮੈਦਾਨ ਹੈਗੀ ਆ, ਉਹਨਾਂ ਨੇ ਸਪਲਾਈ ਕੀਤੇ ਸੀ। ਸੋ ਉਹਨਾਂ ਨੇ ਉਹਦੇ ਵਿੱਚ ਜਿਹੜੇ ਟੈਸਟਿੰਗ ਕੀਤੀ ਤਾਂ ਪਤਾ ਲੱਗਾ ਵੀ 2 ਇਨਗਰੀਡੀਐਂਟਸ ਜਿਹੜੇ ਸੀਗੇ ਉਹਦੇ ਵਿੱਚ, ਨਾਟ ਇਨਗਰੀਡੀਐਂਟਸ ਬਟ ਉਹਦੇ ਵਿੱਚ ਦੇ ਹਾਈ ਲੈਵਲਸ ਆਫ, ਇੱਕ ਹੈ ਉਹਨੂੰ ਕਹਿੰਦੇ ਆਪਾਂ ਕਹਿੰਦੇ ਐਥਲੀਨ ਗਲਾਈਕੋਲ, ਇੱਕ ਕਹਿੰਦੇ ਆਪਾਂ ਉਹਨੂੰ ਕਹਿੰਦੇ ਹੈਗੇ ਅਨਦਰ ਵਨ ਡਾਈ ਐਥਲੀਨ ਗਲਾਈਕੋਲ। ਸੋ 2 ਜਿਹੜੇ ਇਹ ਟੌਕਸਿਕ ਹੈਗੇ ਆ, ਪਰ ਇਹ ਸ਼ੁੱਡ ਨਾਟ ਬੀ ਪ੍ਰੈਜ਼ੈਂਟ ਸਿਰਪ ਦੇ ਵਿੱਚ, ਇਹ ਇਨਗਰੀਡੀਐਂਟ ਨਹੀਂ ਹੈਗੇ ਉਸਦੇ। ਜਿਹੜੇ ਮੋਸਟਲੀ ਜਿਹੜੇ ਖਾਸ ਹੁੰਦੇ ਆ ਸਿਰਪ ਹੈ ਨਾ, ਉਹਨਾਂ ਦੇ ਵਿੱਚ ਜਿਹੜੇ ਮੇਨ ਇਨਗਰੀਡੀਐਂਟਸ ਹੁੰਦੇ ਆ ਉਹ ਉਹਨਾਂ ਨੂੰ ਆਪਾਂ ਕਹਿੰਦੇ ਆ ਮੋਸਟਲੀ ਡੈਕਸਟਰੋਮੈਥੋਰਫੈਨ ਜਾਂ ਗੁਆਨਾਫੈਂਸਿਨ। ਜਿੱਦਾਂ ਇੱਕ ਹੈਗਾ ਗੁਆਨਾਫੈਂਸਿਨ ਜਿਹੜਾ ਉਹ ਮਿਊਕੋਲਿਟਿਕ ਹੈ, ਜਿਹਦਾ ਆਪਣਾ ਜਿਹੜੇ ਖਗਾਲ ਜਿਹੜਾ ਉਹਨੂੰ ਉਹ ਡਿਸਲੌਜ ਕਰ ਦਿੰਦਾ, ਤੇ ਦੂਜਾ ਜਿਹੜਾ ਕਫ ਪ੍ਰੈਸੈਂਟ ਹੈਗਾ। ਸੋ ਉਹ ਮੇਨ ਇਨਗਰੀਡੀਐਂਟਸ ਹੋਣੇ ਚਾਹੀਦੇ। ਉਹਨਾਂ ਵਿੱਚ ਸਾਨੂੰ ਕੋਈ ਹੋਰ ਵੀ ਚੀਜ਼ਾਂ ਹੁੰਦੀਆਂ ਜਿੱਦਾਂ ਕੈਂਫਰ, ਜਿੱਦਾਂ ਆਪਣੇ ਟਰੀ ਜਿਹੜੇ ਹੁੰਦੇ ਯੂਕਲਿਪਟਸ ਹੁੰਦੇ ਆ, ਉਹਨਾਂ ਦਾ ਕੋਡੀਨ ਵੀ ਹੁੰਦੀ ਹੈ। ਹਾਂਜੀ, ਬਾਕੀ ਚੀਜ਼ਾਂ ਵੀ ਐਡ ਕੀਤੀਆਂ ਹੁੰਦੀਆਂ ਕਿਉਂਕਿ ਉਹ ਥੋੜ੍ਹੀਆਂ ਸੂਦਿੰਗ ਏਜੰਟਸ ਹੁੰਦੇ ਆ। ਸੋ ਪਰ ਇਹ ਜਿਹੜੀਆਂ 2 ਚੀਜ਼ਾਂ ਹੈਗੀਆਂ ਇਹ ਹੈਗੀਆਂ ਜਿੱਦਾਂ ਰਿਲੇਟਿਡ, ਜਿੱਦਾਂ ਇਹ ਹੁੰਦੀਆਂ ਜਿੱਦਾਂ ਐਂਟੀਫਰੀਜ਼ ਦੇ ਵਿੱਚ ਵੀ ਹੁੰਦੀਆਂ ਹੈ ਨਾ। ਸੋ ਇਹ ਜਿਹੜੀਆਂ ਟੌਕਸਿਕ ਆ ਮੋਸਟਲੀ ਤਾਂ ਜਿਹੜੇ ਜਿੱਦਾਂ ਐਂਟੀਫਰੀਜ਼ ਆ ਨਾ, ਇਟ ਨੀਡਸ ਅਬਾਊਟ ਜੇ ਆਮ ਬੰਦੇ ਲਈ, ਵੱਡੇ ਬੰਦੇ ਲਈ ਫੁੱਲ ਸਾਈਜ਼ ਆਲਮੋਸਟ 3-4 ਆਉਂਸ ਚਾਹੀਦੇ ਹੁੰਦੇ ਜਿਹਦੇ ਕੋਈ ਇਫੈਕਟ ਮਤਲਬ ਕਿ ਫੈਟਲ ਇਫੈਕਟ। ਸੋ ਇੰਡੀਆ ਦੀ ਬਣੀ ਹੋਈ ਖੰਘ ਦੀ ਦਵਾਈ ਜਿਹੜੀ ਮੈਦਾਨ ਦੀ ਬ੍ਰਾਂਡ ਹੈ, ਕਿਉਂਕਿ ਇੱਥੇ ਵੀ ਭਾਰਤੀ ਦਵਾਈਆਂ ਕਈ ਗਰੋਸਰੀ ਸਟੋਰਾਂ 'ਚ ਵੇਚੀਆਂ ਜਾ ਰਹੀਆਂ ਨੇ, ਉਹਦੇ ਵਿੱਚ ਕੋਈ ਹੋਰ ਇਹੋ ਜਿਹਾ ਕੈਮੀਕਲ ਆ ਜਿਹੜਾ ਤੁਸੀਂ ਦੱਸਦੇ ਹੋ ਐਂਟੀ ਫਰੀਜ਼ ਵੀ ਆ, ਉਹਦੇ ਨਾਲ ਡੈਥ ਹੁੰਦੀ ਹੈ? ਦੈਟ ਇਜ਼ ਰਾਈਟ। ਹਾਂਜੀ, ਉਹ ਜਿਹੜੇ ਟੌਕਸਿਕ ਹੈਗੇ ਆ ਤੇ ਉਹ ਕਿੱਥੇ ਹੋਈ, ਉਹਦੀ ਜਿੱਦਾਂ ਮਿਕਸਿੰਗ ਜਾਂ ਬਾਈ ਚਾਂਸ ਰੋਟੇਸ਼ਨ ਔਰ ਸਮ ਵੇ ਔਰ ਦੀ ਅਦਰ, ਇਹ ਤੇ ਪਤਾ ਨਹੀਂ ਕੀਤਾ ਗਿਆ। ਸਿਮਿਲਰ ਜਿਹੜੇ ਉਹਨਾਂ ਨੇ ਆਲਸੋ ਦੇਖਿਆ ਵੀ ਇੰਡੋਨੇਸ਼ੀਆ ਦੇ ਵਿੱਚ ਵੀ ਜਿਹੜੀ ਹੈਗੀ ਉੱਥੇ 4 ਫਾਰਮਾਸਿਊਟੀਕਲ ਕੰਪਨੀਜ਼ ਹੈਗੀਆਂ ਸਮਾਲਰ, ਉਹਨਾਂ ਨੇ ਵੀ ਜਿਹੜਾ ਉੱਥੇ ਵੀ ਜਿਹੜੇ ਬੱਚਿਆਂ ਦੀ ਡੈਥ ਹੋਈ ਹੈ। ਉਜ਼ਬੇਕਿਸਤਾਨ ਦੇ ਵਿੱਚ ਵੀ ਉਹ 4 ਹੋਰ ਕੰਟਰੀ ਉਹਨਾਂ ਨੇ ਐਡ ਕੀਤੇ ਹੈਗੇ ਆ ਜਿੱਥੇ ਇਹ ਜਿਹੜੀਆਂ ਕੰਪਨੀਆਂ ਹੈਗੀਆਂ ਉਹਨਾਂ ਨੇ ਆਪਣੀ ਸਪਲਾਈ ਕੀਤੀ ਹੈਗੀ ਆ। ਪਰ ਉਹ ਦੇਖਣਾ ਚਾਹੁੰਦੇ ਆ ਕਿ ਵਾਕਈ, ਕਿਉਂਕਿ ਜਿਹੜਾ ਸਾਹਿਬ ਇਹ ਜਿਹੜੀਆਂ ਇਨਗਰੀਡੀਐਂਟਸ ਹੈ, ਜਿਹੜੀਆਂ ਮੋਸਟਲੀ ਫਾਰਮਾਸਿਊਟੀਕਲ ਕੰਪਨੀਜ਼ ਜਿਹੜੀਆਂ ਸਿਰਪ ਬਣਾਉਂਦੀਆਂ, ਉਹ ਐਕਚੁਅਲੀ ਪ੍ਰੋਡਿਊਸ ਨਹੀਂ ਕਰਦੀਆਂ ਰॉ ਮਟੀਰੀਅਲ ਜਿਹੜਾ ਹੋਰ ਬਾਕੀ ਕੰਪਨੀਆਂ ਤੋਂ ਆਉਂਦਾ ਹੈਗਾ। ਸੋ ਦੇ ਲੁਕਿੰਗ ਇਨਟੂ ਵੀ ਵਾਕਈ ਦੇ ਰॉ ਮਟੀਰੀਅਲ ਜਿੱਥੋਂ ਇਹਨਾਂ ਨੇ ਓਬਟੇਨ ਕੀਤਾ ਹੈਗਾ ਉਹਦੇ ਵਿੱਚ ਇਹ ਕੰਟੈਮੀਨੇਸ਼ਨ ਸੀ, ਜਾਂ ਕਿ ਜਦੋਂ ਇਹਨਾਂ ਨੇ ਪ੍ਰੋਡਿਊਸ ਕੀਤਾ ਹੈਗਾ ਉੱਥੋਂ ਕੰਟੈਮੀਨੇਸ਼ਨ ਹੋਈ ਹੈਗੀ। ਜਿਹੜੀਆਂ ਖੰਘ ਦੀਆਂ ਦਵਾਈਆਂ ਅਸੀਂ ਇੱਥੋਂ ਲੈਂਦੇ ਉਹ ਸੇਫ ਹੈ ਜੀ? ਕਿਉਂਕਿ ਅਫੀਮ ਤਾਂ ਇਹਨਾਂ 'ਚ ਵੀ ਹੁੰਦੀ ਆ।
ਜਾਂ ਨਹੀਂ ਇੱਥੇ ਦੀਆਂ ਜਿਹੜੀਆਂ ਜਿਹੜੀਆਂ ਇੱਥੇ ਦੀਆਂ ਪ੍ਰੋਡਿਊਸਡ ਹੈਗੀਆਂ ਉਹ ਜਿਹੜੀਆਂ ਸੇਫ ਹੈਗੀਆਂ ਕਿਉਂਕਿ ਇਟਸ ਬੇਸਿਕਲੀ ਇਨ ਸਭ ਜਿਹੜੀਆਂ ਇਹ ਹੈਗੀਆਂ ਇਟਸ ਵੈਰੀ ਸਟੈਂਡਰਡਾਈਜ਼ਡ ਐਂਡ ਵੈਰੀ ਰੈਗੂਲੇਟਡ ਮੈਡੀਸਨਸ ਆ ਕਿਉਂਕਿ ਜੇ ਕੋਈ ਵੀ ਮਤਲਬ ਕਿ ਇਹ ਨਹੀਂ ਵੀ ਅਸੀਂ ਕਹੀਏ ਵੀ ਕਦੇ ਐਨੀਬਡੀ ਕੈਨ ਸਪਲਾਈ ਦੀਸ ਥਿੰਗ ਸੋ ਜਿਹੜੇ ਮੋਸਟ ਟਰਸਟਡ ਸਪਲਾਇਰਸ ਹੈਗੇ ਆ ਉਹਨਾਂ ਕੋਲੋਂ ਜਿਹੜੀਆਂ ਇੱਥੇ ਜਿਹੜੀਆਂ ਮੋਸਟ ਆਫ ਦੀਆਂ ਜਿਹੜੀਆਂ ਮਿਲਦੀਆਂ ਹੈਗੀਆਂ ਆਪਣੇ ਜਿਹੜੇ ਮੇਨ ਫਾਰਮੇਸੀਜ਼ ਹੈਗੀਆਂ ਪਰ ਜਿਹੜੀਆਂ ਕਿ ਆਪਾਂ ਇੰਪੋਰਟ ਕਰ ਲੈਂਦੇ ਹਾਂ ਜਾਂ ਡਿਫਰੈਂਟ ਕੰਪਨੀਜ਼ ਤੋਂ ਜਿਨ੍ਹਾਂ ਨੂੰ ਆਪਾਂ ਮੋਸਟ ਰੈਪਿਊਟੇਡ ਨਹੀਂ ਹੈਗੀਆਂ ਸ਼ੁੱਡ ਬੀ ਕੇਅਰਫੁਲ। ਸੋ ਡਾਕਟਰ ਸਾਹਿਬ ਜਿਹੜੀਆਂ ਇੱਥੇ ਦਵਾਈਆਂ ਖੰਘ ਦੀਆਂ ਮਿਲਦੀਆਂ ਕੈਨੇਡਾ ਦੀਆਂ ਅਪਰੂਵਡ ਨੇ ਇੱਥੇ ਬਣਦੀਆਂ ਨੇ ਜਾਂ ਯੂਨਾਈਟਿਡ ਸਟੇਟਸ 'ਚ ਬਣਦੀਆਂ ਨੇ ਕੋਡੀਨ ਉਹਨਾਂ ਜਿਨ੍ਹਾਂ 'ਚ ਹੁੰਦੀ ਆ ਕੀ ਉਹ ਬੱਚਿਆਂ ਲਈ ਠੀਕ ਨੇ? ਕੋਡੀਨ ਤਾਂ ਹੁੰਦੀ ਆ ਉਹ 'ਤੇ ਲਿਖਿਆ ਹੁੰਦਾ ਕੋਡੀਨ ਇਹਦੇ 'ਚ। ਹਾਂਜੀ ਡਿਪੈਂਡ ਕਰਦਾ ਕਿੰਨੀ ਉਹਦੀ ਜਿਹੜੀ ਹੈਗੀ ਲੈਵਲ ਹੈਗਾ ਆ ਕਿਉਂਕਿ ਨੈਸੈਸਰੀ ਨਹੀਂ ਜੇਕਰ ਜਿੱਦਾਂ ਆਪਾਂ ਨੂੰ ਪਤਾ ਵੀ ਕੋਡੀਨ ਕਈਆਂ ਥਾਂ ਦੇ ਵਿੱਚ ਕਈਆਂ ਅਦਰ ਜਿਹੜੀਆਂ ਟੈਬਲੇਟ ਜਿੱਦਾਂ ਐਸੀਟਾਮਿਨੋਫੇਨ ਜਿਹੜੀ ਲੈ ਲੈਂਦੀ ਜਿੱਦਾਂ ਟਾਈਲੈਨੋਲ ਉਹਨਾਂ ਦੇ ਵਿੱਚ ਵੀ ਹੁੰਦੀ ਆ ਪਰ ਜਿਹੜੀ ਸਮਾਲ ਅਮਾਊਂਟ ਆਫ ਕੋਡੀਨ ਜਿਹੜੀ ਆ that's okay. It is tested and regulated. I don't think we should worry about those things. But ਜਿਹੜੀ ਆਪਾਂ ਨੂੰ ਇਹ ਦੇਖਣਾ ਚਾਹੀਦਾ ਵੀ ਜਿਹੜੀ ਆਪਾਂ ਡੋਜ਼ ਲੈਂਦੇ ਆ ਉਹ ਅਕੋਰਡਿੰਗ ਟੂ ਜਿਹੜੀ ਮੈਂਸ਼ਨ ਕੀਤੀ ਆ ਉਹਦੇ ਅਕੋਰਡਿੰਗ ਲੈਂਦੇ ਇਹ ਤਾਂ ਨਹੀਂ ਵੀ ਆਪਾਂ ਦ ਮੈਕਸਿਮਮ ਮਲਟੀਪਲ ਟਾਈਮਸ ਲਈ ਜਾਂਦੇ ਆ ਫਿਰ ਜਦੋਂ ਆਪਾਂ ਹੈਗਾ ਲੈਂਦੇ ਪਏ ਉਹਦੀ ਜਿਹੜੀ ਹੈਗੀ ਆ ਵੈਲਿਊ ਜਾਂ ਉਹਦਾ ਜਿਹੜਾ ਟੋਟਲ ਇਨਟੇਕ ਹੈਗੀ ਉਹ ਇਨਕਰੀਜ਼ ਹੋ ਜਾਂਦੀ ਆ ਦੈਟ ਇਜ਼ ਨਾਟ ਗੁੱਡ। ਡਾਕਟਰ ਸਾਹਿਬ ਜਿਹੜੀ ਖੰਘ ਦੀ ਦਵਾਈ ਕੋਐਕਟਾਫੈਡ ਆ ਉਹ ਐਡਲਟ ਹੀ ਲੈ ਸਕਦੇ ਆ ਬੱਚਿਆਂ ਨੂੰ ਨਹੀਂ ਦੇਣੀ ਚਾਹੀਦੀ? Actually, since I'm not really familiar with that, so I think that ਆਪਣਾ ਜਿਹੜਾ ਹੈਗਾ ਆ pharmacist they can really give ਕੀ ਉਹਦੇ ਵਿੱਚ active ingredients ਹੈਗੇ ਆ and so ਕੀ ਉਹਨਾਂ ਦਾ effect ਆ I think they will be the good people to just educate the patient. ਡਾਕਟਰ ਸਾਹਿਬ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਬਹੁਤ ਸ਼ੁਕਰੀਆ ਜੀ ਆਪਾਂ ਫਿਰ ਵੀ ਗੱਲ ਕਰਾਂਗੇ ਥੈਂਕ ਯੂ।